ਬੰਦ ਦਰਵਾਜ਼ਾ ਭਾਗ ਪੰਜਵਾਂ। ਤਰਕਾਲਾਂ ਵੇਲੇ ਜਿਵੇਂ ਪੰਛੀ ਆਲ੍ਹਣਿਆਂ ਨੂੰ ਪਰਤਦੇ ਹਨ, ਇੱਕ ਕਾਹਲ ਉਹਨਾਂ ਦੇ ਪੈਰਾਂ ਵਿੱਚ ਹੁੰਦੀ ਹੈ। ਕੰਮੀ ਦੇ ਪੈਰਾਂ ਵਿੱਚ ਵੀ ਇੱਕ ਕਾਹਲ ਸੀ। ਗੱਡੀ ਦੀ ਚਾਲ ਹੌਲੀ ਸੀ, ਮਨ ਦੀ ਚਾਲ ਤਿੱਖੀ ਸੀ। ਫੇਰ ਸਟੇਸ਼ਨ ਉੱਤੇ ਉਤਰ ਕੇ 2 ਮੀਲਾਂ ਦਾ ਕੱਚਾ ਰਾਹ ਆ ਗਿਆ। ਕੰਮੀ ਨੇ ਹੈਰਾਨ ਹੋ ਕੇ ਕੱਚੇ ਰਾਹ ਦੀ ਮਿੱਟੀ ਨੂੰ ਵੇਖਿਆ। ਉਹਦਾ ਭੂਸਲਾ ਰੰਗ ਅੱਜ ਗੁਲਾਬੀ ਭਾਰ ਮਾਰਦਾ ਸੀ। ਕੰਮੀ ਨੂੰ ਜਾਪਿਆ ਅੱਜ ਇਹ ਮਿੱਟੀ ਆਪਣੀ ਕੰਮੀ ਨੂੰ ਮਿਲ ਕੇ ਖੁਸ਼ ਸੀ। ਮਾਂ ਸਕੂਲ ਹੋਵੇਗੀ, ਕੰਮੀ ਨੇ ਸੋਚਿਆ। ਕਾਟੇਜ ਦਾ ਬੂਹਾ ਬੰਦ ਸੀ। ਫੇਰ ਉਹ ਕਾਟੇਜ ਦੇ ਪਿਛਲੇ ਪਾਸੇ ਵੱਲ ਗਈ। ਰਸੋਈ ਦਾ ਬੂਹਾ ਖੁੱਲ੍ਹਾ ਸੀ, ਸਿਰਫ ਭੀੜਿਆ ਹੋਇਆ ਸੀ। ਕੰਮੀ ਨੇ ਹਥਲਾ ਸੂਟਕੇਸ ਇੱਕ ਪਾਸੇ ਰੱਖਿਆ, ਮੂੰਹ ਹੱਥ ਧੋਤਾ ਤੇ ਆਪਣੇ ਲਈ ਚਾਹ ਬਣਾਈ। ਜਾਲੀ ਦੀ ਅਲਮਾਰੀ ਖੋਲ੍ਹੀ, ਉਹਦੇ ਵਿੱਚ ਡਬਲ ਰੋਟੀ ਸੀ, ਮੁਰੱਬਾ ਸੀ, ਕੁਝ ਅਮਰੂਦ ਸਨ। ਅੱਜ ਕੰਮੀ ਨੂੰ ਅੰਤਾਂ ਦੀ ਭੁੱਖ ਲੱਗੀ ਹੋਈ ਸੀ। ਫੇਰ ਕੰਮੀ ਨੇ ਉਸ ਬਾਰੀ ਨੂੰ ਟੋਇਆ ਜਿਹੜੀ ਬਾਰੀ ਮਾਂ ਦੇ ਕਮਰੇ ਵਿੱਚੋਂ ਇਸ ਰਸੋਈ ਵੱਲ ਖੁੱਲ੍ਹਦੀ ਸੀ। ਕੰਮੀ ਨੂੰ ਪਤਾ ਸੀ ਉਸ ਬਾਰੀ ਦੀ ਚਿਟਕਣੀ ਪਰਲੇ ਪਾਸਿਓਂ ਚੰਗੀ ਤਰ੍ਹਾਂ ਵੱਜਦੀ ਨਹੀਂ ਸੀ। ਮਾਂ ਸਿਰਫ ਘੁੱਟ ਕੇ ਉਸ ਬਾਰੀ ਨੂੰ ਭੀੜ ਛੱਡਦੀ ਹੁੰਦੀ ਸੀ। ਕੰਮੀ ਨੇ ਜ਼ੋਰ ਲਾਇਆ, ਬਾਰੀ ਖੁੱਲ੍ਹ ਗਈ ਤੇ ਫੇਰ ਕੰਮੀ ਉਸ ਬਾਰੀ ਵਿੱਚੋਂ ਟੱਪ ਕੇ ਕਮਰੇ ਵਿੱਚ ਇਸ ਤਰ੍ਹਾਂ ਚਲੀ ਗਈ ਜਿਵੇਂ ਕੋਈ ਬਾਲ ਸਕੂਲੋਂ ਨੱਸਿਆ ਹੋਇਆ ਹੋਵੇ ਤੇ ਪਿਓ ਦੀ ਮਾਰ ਕੋਲੋਂ ਡਰਦਾ ਸਾਹਮਣੇ ਬੂਹੇ ਵਿੱਚੋਂ ਘਰ ਨਾ ਵੜੇ। ਅਛੋਪਲੇ ਕੋਈ ਬਾਰੀ ਬੰਨਾ ਟੱਪ ਆਵੇ। ਕੰਮੀ ਚੁੱਪਚਾਪ ਮਾਂ ਦੇ ਬਿਸਤਰੇ ਵਿੱਚ ਕੰਬਲ ਲੈ ਕੇ ਲੰਮੀ ਪੈ ਗਈ ਤੇ ਉਹਨੇ ਆਪਣੇ ਕੰਨ ਬੂਹੇ ਨੂੰ ਲਾ ਲਏ। ਮਾਂ ਦੇ ਸਕੂਲੋਂ ਆਉਣ ਦਾ ਵੇਲਾ ਹੁੰਦਾ ਜਾਂਦਾ ਸੀ। ਬਾਹਰਲਾ ਬੂਹਾ ਖੁੱਲ੍ਹਣ ਦੀ ਆਵਾਜ਼ ਆਈ ਤੇ ਕੰਮੀ ਨੇ ਕੰਬਲ ਨੂੰ ਚੰਗੀ ਤਰ੍ਹਾਂ ਆਪਣੇ ਮੂੰਹ ਉੱਤੇ ਕਰ ਲਿਆ, ਜਿਵੇਂ ਹੁਣ ਪਿਓ ਕੋਲੋਂ ਮਾਰ ਖਾਣ ਦਾ ਵੇਲਾ ਆ ਗਿਆ ਹੋਵੇ। ਆਈ ਤੇ ਫਿਰ ਗਈ ਕਿੱਥੇ? ਮਾਂ ਦੀ ਆਵਾਜ਼ ਆਉਂਦੀ ਪਈ ਸੀ। ਪਤਾ ਨਹੀਂ ਬੀਬੀ, ਮੈਨੂੰ ਤਾਂ ਸੜਕ ਉੱਤੇ ਸਟੇਸ਼ਨ ਮਾਸਟਰ ਜਾਂਦਾ ਮਿਲਿਆ। ਉਹਨੇ ਆਖਿਆ ਸੀ ਅੱਜ ਦੁਪਹਿਰ ਦੀ ਗੱਡੀ ਕਮਲ ਬੀਬੀ ਆਈ ਹੈ। ਖੌਰੇ ਉਹਨੂੰ ਕੋਈ ਭੁਲੇਖਾ ਪਿਆ ਗਿਆ। ਕੰਮੀ ਨੇ ਪਛਾਣ ਲਈ ਇਹ ਮਾਲੀ ਦੀ ਆਵਾਜ਼ ਸੀ। ਕੰਮੀ ਦਾ ਹਾਸਾ ਨਿਕਲ ਗਿਆ। ਉਹਨੇ ਕੰਬਲ ਨੂੰ ਆਪਣੇ ਦੁਆਲੇ ਚੰਗੀ ਤਰ੍ਹਾਂ ਘੁੱਟਿਆ, ਪਰ ਮਾਂ ਨੇ ਹਾਸੇ ਦੀ ਪੈੜ ਲੱਭ ਲਈ ਸੀ। ਆਹ ਵੇਖ, ਮਾਂ ਦੌੜ ਕੇ ਮੰਜੀ ਕੋਲ ਆਈ। ਕੰਮੀ ਨੇ ਕੰਬਲ ਨੂੰ ਵਗਾਹ ਮਾਰਿਆ ਤੇ ਮਾਂ ਨੂੰ ਜੱਫੀ ਪਾ ਲਈ। ਬੂਹਾ ਤੇ ਬੰਦ ਸੀ। ਤੂੰ ਅੰਦਰ ਕਿਸ ਤਰ੍ਹਾਂ ਆ ਗਈ? ਕੰਮੀ ਨੇ ਬਾਰੀ ਵੱਲ ਉਂਗਲ ਕੀਤੀ ਤੇ ਹੱਸ ਪਈ। ਸ਼ਰਾਰਤੀ। ਮਾਂ ਮੰਜੀ ਉੱਤੇ ਬਹਿ ਗਈ। ਕੰਮੀ ਨੇ ਮਾਂ ਦੀ ਝੋਲੀ ਵਿੱਚ ਸਿਰ ਮੂਧਾ ਕਰ ਦਿੱਤਾ, ਜਿਵੇਂ ਉਹਦੀਆਂ ਅੱਖਾਂ ਮਾਂ ਦੀਆਂ ਅੱਖਾਂ ਨਾਲ ਮਿਲਣੋਂ ਡਰਦੀਆਂ ਹੋਣ। ਕੁਝ ਖਾਧਾ ਹੀ ਕਿ ਨਹੀਂ? ਮਾਂ ਨੇ ਕੰਮੀ ਦੇ ਵਾਲਾਂ ਨੂੰ ਪਿਆਰ ਕੀਤਾ। ਡਬਲ ਰੋਟੀ, ਮੁਰੱਬਾ, ਅਮਰੂਦ, ਚਾਹ ਉਸੇ ਤਰ੍ਹਾਂ ਪਈ ਪਈ ਕੰਮੀ ਨੇ ਆਖਿਆ। ਪਾਲ ਵੀ ਆਇਆ ਏ? ਨਹੀਂ। ਰਹੇਂਗੀ ਨਾ ਕੁਝ ਦਿਨ? ਕੰਮੀ ਨੇ ਸਿਰ ਹਿਲਾ ਕੇ ਹਾਂ ਕੀਤੀ। ਮੇਰੇ ਵੱਲ ਤੱਕ। ਮਾਂ ਨੇ ਕੰਮੀ ਦਾ ਸਿਰ ਉੱਚਾ ਕੀਤਾ। ਕੰਮੀ ਦੇ ਮੂੰਹ ਵੱਲ ਵੇਖਿਆ। ਕਿਸੇ ਉਦਾਸੀ ਦੀ ਕੋਈ ਲੀਕ ਨਹੀਂ ਸੀ। ਇੱਕ ਤਸੱਲੀ ਨਾਲ ਉਹਦਾ ਸਿਰ ਸਿਰਹਾਣੇ ਉੱਤੇ ਰੱਖ ਦਿੱਤਾ। ਫਿਰ ਇੱਕ ਡੂੰਘਾ ਸਾਹ ਭਰ ਕੇ ਆਖਣ ਲੱਗੀ, ਮੈਨੂੰ ਦਿਨ ਰਾਤ ਤੇਰੀਆਂ ਹੀ ਸੋਚਾਂ, ਅੱਖਾਂ ਅੱਗੇ ਤੇਰਾ ਹੀ ਮੂੰਹ। ਮੈਂ ਸੋਚਿਆ ਸੀ ਮੈਨੂੰ ਇਸ ਦੁਨੀਆ ਵਿੱਚ ਕੋਈ ਜੰਜਾਲ ਨਹੀਂ, ਪਰ ਤੇ ਮਾਂ ਨੇ ਕੰਮੀ ਦੇ ਮੂੰਹ ਵੱਲ ਵੇਖਿਆ, ਆਪਣੇ ਮਨ ਦੇ ਜੰਜਾਲ ਵੱਲ ਵੇਖਿਆ। ਜਿਉਂਦੇ ਜੀ ਤਾਂ ਇਹ ਜੰਜਾਲ ਨਹੀਂ ਛੁੱਟਦਾ। ਕੰਮੀ ਹੱਸ ਪਈ। ਮਾਂ ਵੀ ਹੱਸ ਪਈ। ਰਾਤ ਨੂੰ ਕੰਮੀ ਨੇ ਮਾਂ ਲਈ ਰੋਟੀ ਪਕਾਈ। ਰੋਟੀ ਪਕਾਉਣ ਵਾਲੀ ਚੰਦੋ ਨੂੰ ਅੱਜ ਉਹਨੇ ਬਾਹਰਲੇ ਨਿੱਕੇ ਮੋਟੇ ਕੰਮ ਕਰਨ ਲਈ ਲਾਈ ਰੱਖਿਆ। ਚੌਂਕੇ ਵਿੱਚ ਉਹਨੇ ਮਾਂ ਲਈ ਮੂਹਰਾ ਡਾਹਿਆ। ਰੋਟੀ ਦੀ ਪਹਿਲੀ ਗਰਾਹੀ ਮੂੰਹ ਵਿੱਚ ਪਾਉਂਦੀ ਮਾਂ ਨੇ ਆਖਿਆ, ਤੇਰੇ ਹੱਥਾਂ ਦੀ ਰੋਟੀ ਕਿੰਨੇ ਦਿਨਾਂ ਪਿੱਛੋਂ ਨਸੀਬ ਹੋਈ ਹੈ? ਤੇ ਮਾਂ ਦੀਆਂ ਅੱਖਾਂ ਭਰ ਆਈਆਂ। ਮੇਰੀ 15 ਦਿਨਾਂ ਦੀ ਗੈਰ ਹਾਜ਼ਰੀ। ਇਹ 15 ਦਿਨ ਮੈਨੂੰ ਇੰਝ ਲੱਗੇ ਜਿਵੇਂ 15 ਵਰ੍ਹੇ ਹੋ ਗਏ ਨੇ। ਮਾਂ, ਮੈਂ ਰੋਟੀ ਚੰਗੀ ਬਣਾਉਂਦੀ ਹਾਂ, ਪਰ ਇਸ ਰੋਟੀ ਦੇ ਭਾਗ ਉਹਨੂੰ ਜਿਹਨੇ ਹਮੇਸ਼ਾ ਤੇਰੇ ਹੱਥਾਂ ਦੀਆਂ ਪੱਕੀਆਂ ਹੋਈਆਂ ਖਾਣੀਆਂ ਨੇ। ਜੇ ਮੇਰੀ ਮਾਂ ਇਹਨੂੰ ਭਾਗ ਹੀ ਆਖਦੀ ਹੈ ਤਾਂ ਫਿਰ ਇਹ ਭਾਗ ਉਸੇ ਨੂੰ ਲੱਗਣ। ਮਾਂ ਦੇ ਹੱਥੋਂ ਗਰਾਹੀ ਛੁੱਟ ਕੇ ਗਈ। ਮਾਂ ਤੇ ਹੱਸਦੀ ਪਈ ਆ। ਕੰਮੀ ਨੇ ਇੱਕ ਗਰਮ ਰੋਟੀ ਮਾਂ ਦੀ ਪਲੇਟ ਵਿੱਚ ਰੱਖੀ। ਮਾਂ ਨੂੰ ਖਵਾ ਕੇ ਕੰਮੀ ਨੇ ਰੋਟੀ ਖਾਧੀ। ਅੱਜ ਚਾਨਣੀ ਰਾਤ ਹੈ ਮਾਂ, ਬਾਹਰ ਚੱਲੇਂਗੀ ਪਾਣੀ ਦੇ ਕੰਢੇ? ਮੈਂ ਆਖਿਆ ਸੀ ਤੂੰ ਥੱਕੀ ਹੋਵੇਂਗੀ ਨਾ। ਥੋੜ੍ਹਾ ਚਿਰ, ਕੰਮੀ ਨੇ ਇੰਝ ਲਾਡ ਨਾਲ ਆਖਿਆ। ਮਾਂ ਨੇ ਸੋਚਿਆ ਕੰਮੀ ਖੁਸ਼ ਸੀ, ਸੱਚਮੁੱਚ ਬੜੀ ਖੁਸ਼ ਸੀ। ਪਾਣੀ ਦੇ ਕੰਢੇ ਆ ਕੇ ਕੰਮੀ ਨੇ ਪਹਿਲਾਂ ਮਾਂ ਦੇ ਬਹਿਣ ਲਈ ਇੱਕ ਚੌੜਾ ਪੱਥਰ ਚੁਣਿਆ, ਫਿਰ ਨੇੜੇ ਦੇ ਇੱਕ ਪੱਥਰ ਉੱਤੇ ਆਪ ਬਹਿ ਗਈ। ਮੈਨੂੰ ਕੰਮੀ ਤੇਰੇ ਵੱਲੋਂ ਬੜਾ ਹੀ ਡਰ ਲੱਗਦਾ ਰਿਹਾ। ਅੱਜ ਤੈਨੂੰ ਵੇਖ ਕੇ ਮੈਨੂੰ ਸਾਹ ਆਇਆ। ਭਲਾ ਮਾਂ, ਤੈਨੂੰ ਕੀ ਡਰ ਲੱਗਦਾ ਸੀ? ਕੰਮੀ ਸਕੂਲ ਵਿੱਚ ਤੇ ਅੱਗੇ ਪਿੱਛੇ ਹਮੇਸ਼ਾ ਮਾਂ ਨੂੰ ਤੁਸੀਂ ਆਖਦੀ ਹੁੰਦੀ ਸੀ, ਪਰ ਕਦੇ ਇਕੱਲੀ ਬੈਠੀ ਪਿਆਰ ਵਿੱਚ ਪੰਗਰੀ ਹੋਈ ਤੂੰ ਵੀ ਆਖ ਦਿੰਦੀ ਹੁੰਦੀ ਸੀ। ਮੈਨੂੰ ਡਰ ਇਹ ਲੱਗਦਾ ਸੀ। ਮਾਂ ਨੇ ਵਗਦੇ ਪਾਣੀ ਵਿੱਚੋਂ ਇੱਕ ਬੁੱਕ ਭਰੀ ਤੇ ਫਿਰ ਉਂਗਲਾਂ ਖੋਹ ਕੇ ਪਾਣੀ ਵਗਾ ਦਿੱਤਾ। ਆਖਣ ਲੱਗੀ, ਤੇਰੇ ਮੇਰੇ ਵਰਗੇ ਲੋਕ ਇੱਕ ਤਸੱਵਰ ਨੂੰ ਪਿਆਰ ਕਰਦੇ ਨੇ, ਇੱਕ ਕਲਪਨਾ ਨੂੰ। ਕਲਪਨਾ ਖੂਬਸੂਰਤ ਹੁੰਦੀ ਹੈ। ਉਹ ਜਿੰਨੀ ਖੂਬਸੂਰਤ ਚਾਹੀਏ ਉਨੀ ਬਣਾ ਲਈਦੀ ਹੈ ਤੇ ਫਿਰ ਅਸੀਂ ਲੋਕ ਹਕੀਕਤ ਨੂੰ ਵੀ ਉਸੇ ਕਸਵੱਟੀ ਉੱਤੇ ਪਰਖਦੇ ਹਾਂ। ਇਹੋ ਸਾਡੀ ਖੁਸ਼ਕਿਸਮਤੀ ਹੁੰਦੀ ਹੈ, ਇਹੋ ਸਾਡੀ ਬਦਕਿਸਮਤੀ।
ਇਹ ਸਾਡੇ ਮਨਾਂ ਵਿੱਚ ਪਈ ਹੋਈ ਕਲਪਨਾ ਹਕੀਕਤ ਦੀ ਕਸਵੱਟੀ ਕਦੇ ਨਹੀਂ ਬਣ ਸਕਦੀ। ਮਾਂ, ਅੱਜ ਮੇਰੇ ਵੱਲ ਵੇਖ ਕੇ ਤੈਨੂੰ ਕੀ ਲੱਗਦਾ ਏ? ਮੈਨੂੰ ਚੰਗਾ ਹੀ ਲੱਗਦਾ ਪਿਆ ਏ, ਮਾੜਾ ਨਹੀਂ। ਸੱਚਮੁੱਚ ਚੰਗਾ ਏ। ਤੇ ਕੰਮੀ ਪਾਣੀ ਨਾਲ ਖੇਡਣ ਲੱਗ ਪਈ। ਤੇਰੇ ਵਿੱਚ ਇੱਕ ਜਜ਼ਬਾਤੀ ਅਮੀਰੀ ਹੈ ਕੰਮੀ। ਪਾਲ ਜਜ਼ਬਾਤੀ ਤੌਰ ਉੱਤੇ ਸ਼ਾਇਦ ਤੇਰੇ ਨਾਲ ਸਾਵਾਂ ਨਾ ਉਤਰੇ, ਪਰ ਜੇ ਤੂੰ ਇਸ ਗੱਲ ਦੀ ਪਰਵਾਹ ਛੱਡ ਦੇਵੇਂ ਜਾਂ ਕਦੇ ਆਪਣੇ ਛਾਬੇ ਵਿੱਚੋਂ ਕੁਝ ਕੱਢ ਕੇ ਉਹਦੇ ਛਾਬੇ ਵਿੱਚ ਪਾ ਦੇਵੇਂ। ਮੈਂ ਇਹੋ ਹੀ ਕਰ ਆਈ ਹਾਂ ਮਾਂ। ਉਹਦਾ ਛਾਬਾ ਬੜਾ ਹੌਲਾ ਸੀ, ਦੂਸਰੇ ਬੰਨੇ ਇਨਸਾਫ ਸੀ ਬੜਾ ਭਾਰਾ। ਫਿਰ ਮੈਂ ਉਹਦੇ ਛਾਬੇ ਵਿੱਚ ਬਹੁਤ ਕੁਝ ਪਾ ਦਿੱਤਾ, ਇਨਸਾਫ ਤੋਲ ਦਿੱਤਾ। ਮਾਂ ਘਬਰਾਈ। ਤੂੰ ਕਰਕੇ ਕੀ ਆਈ ਹੈ ਕੰਮੀ? ਕੁਝ ਨਹੀਂ ਮਾਂ, ਘਬਰਾਉਣ ਵਾਲੀ ਗੱਲ ਨਹੀਂ। ਸ਼ੀਲ ਇੱਕ ਕੁੜੀ ਸੀ ਜਿਹਨੂੰ ਪਾਲ ਪਿਆਰ ਕਰਦਾ ਸੀ, ਤੇ ਸ਼ੀਲ ਵੀ ਉਹਨੂੰ ਇਹੋ ਜਿਹਾ ਪਿਆਰ ਕਰਦੀ ਸੀ ਜਿਹੋ ਜਿਹਾ ਮੈਂ ਉਹਨੂੰ ਕਦੇ ਨਹੀਂ ਕੀਤਾ। 18ਵੀਂ ਰਾਤ ਵਿੱਚ ਵੀ ਮਾਂ ਦੇ ਮੱਥੇ ਉੱਤੇ ਮੁੜਕਾ ਆ ਗਿਆ। ਪਰ ਤੂੰ ਕਰਕੇ ਕੀ ਆਈ ਹੈ? ਇਨਸਾਫ ਕਰ ਆਈ ਹਾਂ, ਹੋਰ ਕੀ। ਕੰਮੀ ਹੱਸ ਪਈ। ਜੇ ਇਹ ਗੱਲ ਸੀ ਤਾਂ ਫਿਰ ਉਹਨੇ ਤੇਰੇ ਨਾਲ ਵਿਆਹ ਕਿਉਂ ਕੀਤਾ? ਮਾਂ ਦੇ ਅੰਦਰ ਕੁਝ ਖੌਲ ਪਿਆ। ਮਾਂ, ਇਹ ਤਾਂ ਉਹੀ ਗੱਲ ਹੈ, ਜੇ ਉਹਨੇ ਮੇਰੇ ਨਾਲ ਵਿਆਹ ਕਰਨਾ ਸੀ ਤਾਂ ਫਿਰ ਸ਼ੀਲ ਨੂੰ ਮੁਹੱਬਤ ਕਿਉਂ ਕੀਤੀ? ਇਹਨਾਂ ਗੱਲਾਂ ਦਾ ਕੋਈ ਜਵਾਬ ਨਹੀਂ, ਕਿਸੇ ਕੋਲ ਕੋਈ ਜਵਾਬ ਨਹੀਂ। ਹੁਣ ਸਵਾਲ ਇਹ ਸੀ ਕਿ ਮੇਰੇ ਨਾਲ ਉਹਦਾ ਸਿਰਫ ਇੱਕ ਰਸਮ ਦਾ ਬੰਧਨ ਸੀ, ਸ਼ੀਲ ਨਾਲ ਇੱਕ ਬੱਚੇ ਦੇ ਬੰਧਨ ਸੀ। ਹੁਣ ਤੂੰ ਆਪੇ ਦੱਸ ਮਾਂ, ਰਸਮ ਵੱਡੀ ਕਿ ਬੱਚਾ? ਮਾਂ ਦੇ ਸਿਰ ਨੂੰ ਇੱਕ ਘੇਰਨੀ ਆਈ। ਉਹਨੇ ਇਸ ਗੱਲ ਦਾ ਕੋਈ ਜਵਾਬ ਨਾ ਦਿੱਤਾ, ਸਿਰਫ ਪੁੱਛਿਆ, ਪਰ ਤੂੰ ਕਰਕੇ ਕੀ ਆਈ ਹੈ? ਕੁਝ ਨਹੀਂ ਮਾਂ, ਕੁਝ ਨਹੀਂ। ਸ਼ੀਲ ਕੋਲ ਇੱਕ ਬੱਚਾ ਸੀ, ਪਰ ਉਹ ਇੱਕੋ ਰਸਮ ਤੋਂ ਮੁਹਤਾਜ ਸੀ। ਇੱਕ ਰਸਮ ਮੈਂ ਉਹਨੂੰ ਲੈ ਦਿੱਤੀ, ਪਰ ਤੇਰੀ ਰਸਮ, ਤੇਰੇ ਵਿਆਹ ਦੀ ਰਸਮ, ਉਹ ਟੁੱਟ ਗਈ। ਕੰਮੀ ਨੇ ਹੱਥ ਨਾਲ ਇੰਝ ਕੀਤਾ ਜਿਵੇਂ ਇੱਕ ਧਾਗਾ ਤੋੜਿਆ ਹੋਵੇ, ਤੇ ਫਿਰ ਹੱਸ ਪਈ। ਇਹ ਹੱਸਣ ਵਾਲੀ ਗੱਲ ਨਹੀਂ ਕੰਮੀ, ਇਹ ਰਸਮਾਂ ਐਡੀ ਛੇਤੀ ਨਹੀਂ ਟੁੱਟਦੀਆਂ। ਦੁਨੀਆ ਦੀ ਕਚਹਿਰੀ ਦਾ ਮੈਨੂੰ ਪਤਾ ਨਹੀਂ, ਪਰ ਮਨ ਦੀ ਕਚਹਿਰੀ ਵਿੱਚ ਉਹ ਟੁੱਟ ਗਈ ਹੈ। ਤੇ ਸ਼ੀਲ ਸੋਚਦੀ ਸੀ ਕਿ ਉਹਦੇ ਵਾਸਤੇ ਇੱਕੋ ਹੀ ਰਾਹ ਹੈ ਕਿ ਉਹ ਮਰ ਜਾਵੇ, ਪਰ ਮੈਂ ਸੋਚਿਆ ਕਿ ਉਹਦੇ ਵਾਸਤੇ ਇੱਕ ਹੋਰ ਵੀ ਰਾਹ ਹੈ, ਜਿਉਣ ਦਾ ਰਾਹ। ਕੰਮੀ ਨੇ ਜ਼ਰਾ ਸਾਹ ਲੈ ਕੇ ਆਖਿਆ, ਜ਼ਰਾ ਔਖਾ ਕੰਮ ਸੀ, ਪਰ ਹੋ ਗਿਆ, ਪੂਰਾ ਹੋ ਗਿਆ। ਮਾਂ ਕੁਝ ਚਿਰ ਤੱਕ ਕੰਮੀ ਵੱਲ ਇਸ ਤਰ੍ਹਾਂ ਵੇਖਦੀ ਰਹੀ ਜਿਵੇਂ ਇੱਕ ਅਚੰਭਾ ਵੇਖਦੀ ਹੋਵੇ। ਫਿਰ ਹੌਲੀ ਜਿਹੀ ਆਖਣ ਲੱਗੀ, ਪਰ ਏਡੀ ਛੇਤੀ ਇੱਕ ਵਿਆਹ ਮੁੱਕਾ ਕਿਸ ਤਰ੍ਹਾਂ? ਦੂਸਰਾ ਹੋਇਆ ਕਿਸ ਤਰ੍ਹਾਂ? ਮੁੱਕ ਤੇ 1 ਮਿੰਟ ਵਿੱਚ ਗਿਆ। ਕੰਮੀ ਨੇ ਹੱਥ ਨਾਲ ਇੱਕ ਚੁਟਕੀ ਮਾਰੀ ਜਿਵੇਂ ਉਹਨੇ ਵਿਆਹ ਨਹੀਂ, ਬਿਜਲੀ ਬੁਝਾਈ ਹੋਵੇ, ਤੇ ਫਿਰ ਆਖਣ ਲੱਗੀ, ਉਸ ਦੂਸਰੇ ਕੰਮ ਲਈ ਜ਼ਰਾ ਦੇਰ ਲੱਗੀ। ਪਹਿਲੋਂ ਤਾਂ ਪਾਲ ਦਾ ਗੁੱਸਾ ਹੀ ਹੱਥ ਨਾ ਆਵੇ। ਫਿਰ ਮੈਂ ਸ਼ੀਲ ਦੇ ਮਾਂ-ਪਿਓ ਨੂੰ ਬੁਲਾਇਆ। ਉਹਨਾਂ ਵਿਚਾਰਿਆਂ ਨੂੰ ਕੁਝ ਵੀ ਪਤਾ ਨਹੀਂ ਸੀ। ਲੱਗੇ ਰੋਣ, ਕਦੇ ਆਖਣ ਅਸੀਂ ਧੀ ਨੂੰ ਮਾਰ ਛੱਡਾਂਗੇ, ਕਦੇ ਆਖਣ ਅਸੀਂ ਪਾਲ ਨੂੰ ਮਾਰ ਛੱਡਾਂਗੇ। ਫਿਰ ਪਾਲ ਵੀ ਡਰ ਗਿਆ, ਉਹਦਾ ਸਾਰਾ ਗੁੱਸਾ ਪਤਾ ਨਹੀਂ ਕਿੱਥੇ ਟੁੱਟ ਗਿਆ। ਰਾਤੋਂ ਰਾਤ ਪਾਂਦਾ ਬੁਲਾਇਆ ਤੇ ਦੋਹਾਂ ਦਾ ਵਿਆਹ ਕਰ ਦਿੱਤਾ। ਤੇ ਤੂੰ? ਮਾਂ ਨੂੰ ਜਾਪਿਆ ਜਿਸ ਪੱਤਰ ਉੱਥੇ ਉਹ ਬੈਠੀ ਹੋਈ ਸੀ ਉਹ ਮਿੱਟੀ ਦੇ ਢੇਲੇ ਵਾਂਗਰ ਖੁਰਣ ਲੱਗ ਪਿਆ ਸੀ। ਸ਼ੀਲ ਮੇਰੇ ਪੈਰਾਂ ਉੱਤੇ ਡਿੱਗਦੀ ਰਹੀ, ਆਖਣ ਲੱਗੀ, ਦੀਦੀ ਮੈਂ ਤੇਰੀ ਨੌਕਰਾਣੀ ਬਣ ਕੇ ਰਵਾਂਗੀ, ਪਰ ਤੂੰ ਮੈਨੂੰ ਛੱਡ ਕੇ ਨਾ ਜਾ। ਸ਼ੀਲ ਦੇ ਮਾਂ-ਪਿਓ ਵਿਚਾਰੇ ਬੜਾ ਹੀ ਰੋਂਦੇ ਸਨ। ਮੈਨੂੰ ਕਹਿੰਦੇ ਸਨ, ਤੂੰ ਸਾਡੀ ਧੀ ਦੀ ਜਾਨ ਬਚਾਈ ਹੈ। ਅੱਜ ਤੋਂ ਤੂੰ ਸਾਡੀ ਵੱਡੀ ਧੀ ਤੇ ਸ਼ੀਲ ਛੋਟੀ ਧੀ, ਤੁਸੀਂ ਦੋਵੇਂ ਰਲ ਕੇ ਰਵੋ। ਅਸੀਂ ਸ਼ੀਲ ਦੀ ਜੀਭ ਖਿੱਚ ਲਵਾਂਗੇ ਜੇ ਕਦੀ ਉਹ ਤੇਰੇ ਅੱਗੇ ਬੋਲੀ। ਨਦੀ ਦਾ ਪਾਣੀ ਠੰਡਾ ਸੀ, ਮਾਂ ਦੇ ਅੱਥਰੂ ਗਰਮ ਸਨ, ਪਰ ਦੋਵੇਂ ਰਲ ਕੇ ਵਗਦੇ ਪਏ ਸਨ। ਪਿਤਾ ਦਾ ਦੁੱਖ ਸੱਚਾ ਸੀ, ਸ਼ਾਇਦ ਦਲੀਲਾਂ ਵੀ ਸੱਚੀਆਂ ਸਨ। ਪਾਲ ਦੀ ਇਹ ਕਮੀਨਗੀ ਮੈਂ ਉਹਨੂੰ ਕਦੇ ਮੂੰਹ ਖਾਣ ਜੋਗਾ ਨਹੀਂ ਰਹਿਣ ਦੇਣਾ। ਇੰਨੇ ਗਹਿਣੇ, ਇੰਨੇ ਕੱਪੜੇ ਉਹਨੇ ਪਿਓ ਦੀ ਕਮਾਈ ਸਮਝ ਕੇ ਰੱਖ ਲਏ। ਫੇਰੇ ਮਾਰ ਕੇ ਉਹਨੇ ਤੇ ਉਹਦੇ ਪਿਓ ਨੇ ਸਾਡੀਆਂ ਦਹਲੀਜ਼ਾਂ ਘਸਾ ਛੱਡੀਆਂ। ਮੈਂ ਉਹਨੂੰ ਕਚਹਿਰੀ ਵਿੱਚ ਲਿਜਾਵਾਂਗਾ, ਪਾਈ ਵਸੂਲ ਕਰਾਂਗਾ। ਮੇਰੀ ਧੀ ਇੰਝ ਬਿਠਾ ਛੱਡੀ, ਉਹਨੇ ਮੈਨੂੰ ਸਮਝਿਆ ਕੀ ਸੀ? ਧੀ ਨਾਲ ਵੀ ਉਹਨੂੰ ਰੋਸ ਸੀ। ਤੂੰ ਆਪਣੀ ਹੱਥੀਂ ਸਭ ਕੁਝ ਉਜਾੜਿਆ। ਉਹਦਾ ਪਾਪ ਆਪ ਮੂੰਹੋਂ ਬੋਲਦਾ। ਤੇਰਾ ਕੀ ਜਾਂਦਾ ਸੀ ਜੇ ਸ਼ੀਲ ਡੁੱਬ ਮਰਦੀ? ਆਪਣੀ ਕੀਤੀ ਪਾਂਦੀ। ਵੱਡੀ ਆਈ ਉਹਨੂੰ ਬਚਾਉਣ ਵਾਲੀ। 4 ਅੱਖਰ ਕੀ ਪੜ੍ਹ ਲਏ, ਤੂੰ ਆਪ ਹੁਦਰੀ ਹੋ ਗਈ। ਤੂੰ ਮੈਨੂੰ ਬੁਲਾਉਂਦੀ, ਤੂੰ ਵੇਖਦੀ ਮੈਂ ਕੀ ਕਰਦਾ। ਪਾਲ ਨੂੰ ਗਲੋਂ ਫੜ ਲੈਂਦਾ, ਸੰਗੀ ਨਹੁੰ ਦੇ ਕੇ ਉਹਨੂੰ ਸਿੱਧਿਆਂ ਕਰ ਦਿੰਦਾ। ਕੰਮੀ ਨੇ ਇੱਕੋ ਚੁੱਪ ਰੱਖੀ। ਉਹ ਸੋਚਦੀ ਸੀ, ਮੇਰੀ ਚੁੱਪ ਤੇ ਵਕਤ, ਇਹ ਦੋਵੇਂ ਚੀਜ਼ਾਂ ਹੌਲੀ ਇਸ ਅੱਗ ਉੱਤੇ ਪਾਣੀ ਛਿੜਕ ਦੇਣਗੀਆਂ। ਕੰਮੀ ਦੀ ਦੁਨੀਆ 2 ਮੀਲ ਲੰਬੀ ਸੀ। ਇੰਝ 2 ਮੀਲਾਂ ਵਿੱਚ ਇੱਕ ਸਕੂਲ ਸੀ। ਸਕੂਲ ਵਿੱਚ 132 ਬੱਚੇ ਸਨ। 40 ਮਿੰਟ ਉਹ ਬੱਚਿਆਂ ਦੇ ਇੱਕ ਗਰੁੱਪ ਵਿੱਚ ਹੁੰਦੀ, ਫਿਰ 40 ਮਿੰਟ ਦੂਸਰੇ ਗਰੁੱਪ ਵਿੱਚ, ਫਿਰ 40 ਮਿੰਟ ਇੱਕ ਹੋਰ ਗਰੁੱਪ ਵਿੱਚ। ਇਸ ਤਰ੍ਹਾਂ ਉਹਦੇ 5 ਘੰਟੇ ਬੀਤ ਜਾਂਦੇ। ਇਹਨਾਂ 2 ਮੀਲਾਂ ਵਿੱਚ ਕੁੱਲ 50 ਪਹਾੜੀ ਘਰ ਸਨ। ਉਹਨਾਂ ਘਰਾਂ ਵਿੱਚ ਕਈ ਤੀਵੀਆਂ, ਕਈ ਬੁੱਢੇ, ਕਈ ਬੱਚੇ ਉਹਦੇ ਫੇਰੇ ਨੂੰ ਉਡੀਕਦੇ ਸਨ। ਕਈ ਵਾਰ ਉਹ ਕਿਸੇ ਤੀਵੀਂ ਨਾਲ ਰਲ ਕੇ ਧਾਨ ਛੱਡਦੀ, ਅੰਬਾਂ ਦੀਆਂ ਅਮਾਕੜੀਆਂ ਸੁੱਕਣੇ ਪਾਉਂਦੀ, ਘਰ ਦੇ ਪਿਛਵਾੜੇ ਬੀਜੀ ਹੋਈ ਚਾਹ ਦੀਆਂ ਪੱਤੀਆਂ ਚੁਣਦੀ, ਕਿਸੇ ਦੇ ਚਰਖੇ ਉੱਤੇ ਉੱਨ ਕੱਤ ਦਿੰਦੀ, ਕਿਸੇ ਦੀਆਂ ਤੀਲੀਆਂ ਉੱਤੇ ਨਾਲੇ ਉਣ ਦਿੰਦੀ, ਕਿਸੇ ਨੂੰ ਸਿਲਾਈਆਂ ਲੈ ਕੇ ਸਵੈਟਰ ਛੋਹ ਦਿੰਦੀ।
ਬੁੱਢੇ ਕੰਮੀ ਦੇ ਹੱਥੋਂ ਦੁਆ ਦਰਮਲ ਲੈਂਦੇ। ਉਹ ਕਿਸੇ ਲਈ ਦੁੱਧ ਤੱਤਾ ਕਰ ਦਿੰਦੀ, ਕਿਸੇ ਨੂੰ ਸੁੰਡ ਜਵੈਣ ਦੀ ਪਿੰਨੀ ਬਣਾ ਦਿੰਦੀ, ਕਿਸੇ ਨੂੰ ਗੋਡਿਆਂ ਉੱਤੇ ਮਲਣ ਲਈ ਸ਼ਹਿਰੋਂ ਤੇਲ ਮੰਗਵਾ ਦਿੰਦੀ। ਨਿੱਕੀਆਂ ਨਿੱਕੀਆਂ ਦਵਾਈਆਂ, ਕੂਲੇ ਕੂਲੇ ਹੌਂਸਲੇ ਉਹ ਜਾਂਦੀ ਵੰਡ ਆਉਂਦੀ। ਬੱਚੇ ਉਹਦੇ ਕੋਲੋਂ ਕਹਾਣੀਆਂ ਸੁਣਦੇ, ਤਸਵੀਰਾਂ ਵੇਖਦੇ, ਭੋਰਾ ਮਠਿਆਈ ਮੰਗਦੇ, ਉਹਦਾ ਰਾਹ ਵੇਖਦੇ ਰਹਿੰਦੇ ਸਨ। ਇਹਨਾਂ 2 ਮੀਲਾਂ ਵਿੱਚ ਸੈਂਕੜੇ ਬ੍ਰਿਛ ਬੂਟੇ ਸਨ। ਕਿਸੇ ਨੂੰ ਫਲ ਲੱਗਦੇ, ਕਿਸੇ ਨੂੰ ਫੁੱਲ ਲੱਗਦੇ, ਕਿਸੇ ਦੇ ਪੱਤਰ ਖੁਸ਼ਬੂ ਵੰਡਦੇ, ਕਿਸੇ ਦੇ ਪੱਤਰ ਰੰਗ ਵੰਡਦੇ, ਅਤੇ ਕਿੰਨੇ ਹੀ ਖੇਤ ਸਨ ਰੱਜ ਵੰਡਦੇ। ਇਹਨਾਂ 2 ਮੀਲਾਂ ਵਿੱਚ ਇੱਕ ਨਦੀ ਸੀ, 5 ਨਾਲੇ ਸਨ, 2 ਬੌਲੀਆਂ ਸਨ। ਪਾਣੀ ਕੁਲ-ਕੁਲ ਕਰਦਾ ਰਹਿੰਦਾ ਸੀ। ਧਰਤੀ ਦਾ ਦਿਲ ਧੜਕਦਾ ਰਹਿੰਦਾ ਸੀ। ਕੰਮੀ ਸੋਚਦੀ, ਆਸਮਾਨ ਦੀ ਇਹੋ ਜਿਹੀ ਬਲੌਰੀ ਛੱਤ ਸਭਨਾਂ ਥਾਵਾਂ ਦੇ ਸਿਰ ਉੱਤੇ ਨਹੀਂ ਹੁੰਦੀ ਜਿਹੋ ਜਿਹੀ ਇਹਨਾਂ 2 ਮੀਲਾਂ ਦੇ ਸਿਰ ਉੱਤੇ ਸੀ। ਇੱਥੇ ਚੰਨ ਵੀ ਇੱਕ ਤਾਬ ਨਾਲ ਚੜ੍ਹਦਾ ਸੀ, ਇੱਥੇ ਸੂਰਜ ਵੀ ਇੱਕ ਤੇਜ ਲੈ ਕੇ ਆਉਂਦਾ ਸੀ, ਇੱਥੇ ਬੱਦਲ ਵੀ ਉੱਚੇ ਉੱਚੇ ਘਰ ਪਾਉਂਦੇ ਸਨ। ਅਤੇ ਇੰਜ 2 ਮੀਲਾਂ ਵਿੱਚ ਇੱਕੋ ਮੂੰਹ ਵੀ ਸੀ, ਜਿਹਦੇ ਵਿੱਚੋਂ ਕੰਮੀ ਨੂੰ ਮਾਂ ਵੀ ਲੱਭਦੀ ਸੀ ਅਤੇ ਹਾਣ ਵੀ ਲੱਭਦਾ ਸੀ। ਕੰਮੀ ਸੋਚਦੀ ਸੀ, ਉਹ ਸੁਖੀ ਸੀ, ਬੜੀ ਸੁਖੀ ਸੀ। ਇੰਜ 2 ਮੀਲਾਂ ਦੇ ਮਕਾਨ ਵਿੱਚ ਕੰਮੀ ਨੇ ਬਹੁਤ ਸਾਰੀਆਂ ਬਾਰੀਆਂ ਲਾ ਲਈਆਂ। ਇਹ ਕਿਤਾਬਾਂ ਸਨ। ਇਹਨਾਂ ਬਾਰੀਆਂ ਦਾ ਮੂੰਹ ਸਾਰੀ ਦੁਨੀਆ ਵੱਲ ਖੁੱਲ੍ਹਦਾ ਸੀ, ਸਾਰਿਆਂ ਮੁਲਕਾਂ ਵੱਲ। ਕੰਮੀ ਕਦੇ ਇੱਕ ਬਾਰੀ ਵਿੱਚ ਬਹਿੰਦੀ, ਕਦੇ ਦੂਸਰੀ ਬਾਰੀ ਵਿੱਚ, ਅਤੇ ਉਹਨੂੰ ਦੁਰਾਡੇ ਤੋਂ ਦੁਰਾਡੇ ਦੇਸ਼ ਦੀ ਵੀ ਹਵਾ ਆ ਜਾਂਦੀ। ਮੀਂਹ ਵਸ ਕੇ ਹਟਿਆ ਸੀ। ਪਹਾੜੀ ਡੰਡੀਆਂ ਭਾਵੇਂ ਤਿਲਕਣੀਆਂ ਨਹੀਂ ਹੁੰਦੀਆਂ, ਪਰ ਉਹਨਾਂ ਦੇ ਗਿੱਲਿਆਂ ਪੱਤਿਆਂ ਉੱਤੇ ਕਈ ਵਾਰ ਪੈਰ ਤਿਲਕਣ ਨੂੰ ਪੈਂਦੇ ਹਨ। ਕੰਮੀ ਦੁਆਲੇ ਉੱਗੇ ਹੋਏ ਛੋਟੇ ਵੱਡੇ ਬੂਟਿਆਂ ਨੂੰ ਹੱਥ ਪਾਉਂਦੀ। ਕੋਈ ਅੱਧਾ ਫਰਲਾਂਗ ਉੱਤੇ ਸੰਘਣੇ ਰੁੱਖਾਂ ਵਿੱਚ ਜਾ ਬੈਠੀ। ਇੱਕ ਬੱਕਰੀ ਉੱਥੇ ਪੱਤਿਆਂ ਨੂੰ ਮੂੰਹ ਮਾਰਦੀ ਪਈ ਸੀ। ਟਾਹਣੀਆਂ ਨਾਲੋਂ ਮੂੰਹ ਨਾਲ ਪੱਤੇ ਖੋਹਣ ਦੀ ਆਵਾਜ਼ ਕੰਮੀ ਨੂੰ ਬੜੀ ਚੰਗੀ ਲੱਗੀ। ਉਹ ਕਿੰਨੀ ਦੇਰ ਬੱਕਰੀ ਵੱਲ ਵੇਖਦੀ ਰਹੀ। ਪਤਲੀਆਂ ਪਤਲੀਆਂ ਲੱਤਾਂ ਨਾਲ ਉਹ ਉੱਚੀ ਤੋਂ ਉੱਚੀ ਟਾਹਣੀ ਨੂੰ ਨਿਵਾਣ ਦੀ ਕੋਸ਼ਿਸ਼ ਕਰਦੀ ਪਈ ਸੀ। ਉਤਲੇ ਪੱਤਿਆਂ ਨੂੰ ਬੁਰਕ ਮਾਰਦੀ, ਫਿਰ ਨਾਲ ਦੀ ਟਾਹਣੀ ਵੱਲ ਉਮਲਦੀ, ਜਿਉਂਦੀ ਜਾਗਦੀ, ਉਛਲਦੀ ਰੱਜਦੀ। ਫਿਰ ਪਰਿਓਂ ਕਿਤੇ ਮੈਂ ਦੀ ਆਵਾਜ਼ ਆਈ। ਬੱਕਰੀ ਤਣ ਕੇ ਖਲੋ ਗਈ। ਉਹਨੇ ਪੱਤੇ ਖਾਣੇ ਛੱਡ ਦਿੱਤੇ। ਫਿਰ ਉਸ ਆਵਾਜ਼ ਦੀ ਸੇਧ ਲਾਈ ਅਤੇ ਉੱਧਰ ਨੂੰ ਦੌੜ ਗਈ। ਠੰਡ ਦੀ ਝੁਣਝੁਣੀ ਜਿਵੇਂ ਕਦੀ ਪਿੰਡੇ ਵਿੱਚ ਇੱਕ ਲੀਕ ਵਾਂਗ ਫਿਰ ਜਾਂਦੀ ਹੈ, ਇੱਕ ਖਿਆਲ ਕੰਮੀ ਦੇ ਦਿਲ ਵਿੱਚੋਂ ਲੰਘਿਆ। ਪਹਿਲਾਂ ਇਸ ਤਰ੍ਹਾਂ ਜਿਵੇਂ ਉਹ ਖਿਆਲ ਪਕੜਾਈ ਦਾ ਨਾਂ ਦਿੱਤਾ ਹੋਵੇ। ਕੰਮੀ ਨੂੰ ਸਮਝ ਨਾ ਲੱਗੀ। ਫਿਰ ਜਿਵੇਂ ਦੌੜ ਕੇ ਦੂਰ ਜਾਂਦੇ ਉਸ ਖਿਆਲ ਦੀ ਨੁਹਾਰ ਪਛਾਣੀ ਜਾਏ। ਕੰਮੀ ਨੇ ਸੋਚਿਆ, ਕਦੇ ਕਦੇ ਮੇਰੇ ਹੱਥ ਇੱਕ ਹੋਂਦ ਨੂੰ ਲੱਭਣ ਲੱਗ ਪੈਂਦੇ ਹਨ। ਪਤਾ ਨਹੀਂ ਕਿਹਦੀ ਹੋਂਦ, ਪਰ ਇੱਕ ਮਰਦਾਵੀ ਹੋਂਦ। ਕੰਮੀ ਨੇ ਆਪਣੀ ਕਮੀਜ਼ ਨਾਲ ਅੜੇ ਹੋਏ ਗਿੱਲੇ ਪੱਤੇ ਲਾਹੇ, ਜਿਵੇਂ ਉਹ ਇਸ ਖਿਆਲ ਨੂੰ ਵੀ ਹੱਥ ਨਾਲ ਝਾੜ ਦੇਣਾ ਚਾਹੁੰਦੀ ਹੋਵੇ। ਕਹੀ ਖੇਡਦੀ ਮਲਦੀ ਤੇ ਰੱਜ ਨਾਲ ਭਰੀ ਹੋਈ ਬੱਕਰੀ ਸੀ, ਪਰ ਉਹਨੂੰ ਦੂਰੋਂ ਕਿਤੋਂ ਇੱਕ ਆਵਾਜ਼ ਆਈ, ਹੱਡ ਮਾਸ ਦੀ ਆਵਾਜ਼। ਉਹਦੀ ਖੇਡ ਖਲੋ ਗਈ। ਉਹਦੇ ਮੂੰਹ ਵਿੱਚੋਂ ਪੱਤੇ ਛੁਟਕ ਗਏ ਅਤੇ ਉਹ ਉਸ ਬੁਲਾਵੇ ਵੱਲ ਦੌੜ ਗਈ। ਇਹ ਕੋਈ ਅੰਦਰਲੀ ਧੂ, ਇਹ ਕੀ ਚੀਜ਼ ਹੁੰਦੀ ਹੈ? ਫਿਰ ਕੰਮੀ ਨੂੰ ਜਾਪਿਆ, ਇਹ ਧੂ ਇੱਕ ਅੜਾਉਣੀ ਸੀ, ਉਹਦੇ ਕੋਲੋਂ ਹੱਲ ਨਹੀਂ ਸੀ ਹੁੰਦੀ। ਉਹਨੇ ਸੋਚਣਾ ਛੱਡ ਦਿੱਤਾ ਅਤੇ ਹੱਥ ਵਿਚਲੀ ਕਿਤਾਬ ਪੜ੍ਹਨ ਲੱਗ ਪਈ। ਇੱਕ ਦਿਨ ਕੰਮੀ ਨੇ ਇੱਕ ਲੰਮੀ ਨਜ਼ਮ ਪੜ੍ਹੀ, ਜਲਾਵਤਨ। ਇੱਕ ਕਵੀ ਆਪਣੇ ਦੇਸ਼ ਦੇ ਲੋਕਾਂ ਦੇ ਦੁੱਖਾਂ ਸੁੱਖਾਂ ਦਾ ਭਿਆਲ ਬਣ ਜਾਂਦਾ ਹੈ। ਲੋਕ ਆਪਣੇ ਪਿੰਡੇ ਉੱਤੇ ਤਸੀਹੇ ਸਹਿੰਦੇ ਹਨ, ਪਰ ਉਭਾਸਰ ਨਹੀਂ ਸਕਦੇ। ਉਹ ਕਵੀ ਆਪਣੀ ਕਲਮ ਉਹਨਾਂ ਦੇ ਲੇਖੇ ਲਾ ਦਿੰਦਾ ਹੈ। ਸਮੇਂ ਦੀ ਹਕੂਮਤ ਨੂੰ ਕਵੀ ਦੀ ਇਹ ਗੁਸਤਾਖੀ ਚੰਗੀ ਨਹੀਂ ਲੱਗਦੀ। ਉਹ ਕਵੀ ਨੂੰ ਜਲਾਵਤਨ ਕਰ ਦਿੰਦੀ ਹੈ। ਕਵੀ ਅੱਗੇ ਅੱਗੇ ਜਾਂਦਾ ਹੈ, ਹਕੂਮਤ ਦੀ ਪਕੜ ਉਹਦੇ ਪਿੱਛੇ ਪਿੱਛੇ ਜਾਂਦੀ ਹੈ। ਲੋਕ ਜਿਨ੍ਹਾਂ ਨੂੰ ਕਵੀ ਨੇ ਕਦੇ ਨਹੀਂ ਸੀ ਵੇਖਿਆ, ਆਪਣੇ ਘਰਾਂ ਦੇ ਬੂਹੇ ਉਸ ਕਵੀ ਲਈ ਖੋਲ੍ਹ ਦਿੰਦੇ ਹਨ। ਹਕੂਮਤ ਉਹਦੀਆਂ ਪੈੜਾਂ ਸੁੰਘਦੀ ਫਿਰਦੀ ਹੈ, ਪਰ ਲੋਕ ਆਪਣੇ ਕਵੀ ਨੂੰ ਆਪਣੇ ਦਿਲਾਂ ਦਾ ਓਹਲਾ ਦੇਈ ਜਾਂਦੇ ਹਨ। ਸ਼ਹਿਰੋ ਸ਼ਹਿਰ, ਜੰਗਲੋਂ ਜੰਗਲ, ਉਹ ਕਵੀ ਨਵੇਂ ਤੋਂ ਨਵੇਂ ਘਰ ਵਿੱਚ ਜਾਂਦਾ ਹੈ। ਉਹ ਮੂੰਹ ਜਿਹੜੇ ਉਹਨੇ ਕਦੇ ਨਹੀਂ ਸਨ ਵੇਖੇ, ਉਹਦਾ ਸਵਾਗਤ ਕਰਦੇ ਹਨ। ਉਹ ਨਜ਼ਮ ਵਿੱਚ ਉਹ ਕਵੀ ਇੱਕ ਥਾਵੇਂ ਆਖਦਾ ਹੈ, ਮੈਂ ਕਿੱਥੇ ਹਾਂ? ਇਹ ਲੋਕ ਕੌਣ ਹਨ? ਇਹ ਅੱਜ ਕਿਉਂ ਮੇਰੀ ਰਾਖੀ ਕਰਦੇ ਹਨ? ਇਹ ਜਿਨ੍ਹਾਂ ਨੇ ਮੈਨੂੰ ਅੱਗੇ ਕਦੇ ਨਹੀਂ ਸੀ ਵੇਖਿਆ, ਆਪਣੇ ਬੂਹੇ ਖੋਲ੍ਹ ਕੇ ਮੇਰੇ ਗੀਤਾਂ ਨੂੰ ਕੱਜਦੇ ਫਿਰਦੇ ਹਨ। ਉਸ ਕਵੀ ਕੋਲ ਗੀਤ ਸਨ, ਪਰ ਕੰਮੀ ਕੋਲ ਕੋਈ ਗੀਤ ਨਹੀਂ ਸੀ। ਫਿਰ ਵੀ ਉਹਨੂੰ ਜਾਪਿਆ ਉਹ ਜਲਾਵਤਨ ਸੀ। ਕਿਉਂ ਜਲਾਵਤਨ ਸੀ, ਇਹ ਉਹਨੂੰ ਪਤਾ ਨਹੀਂ, ਪਰ ਜਿਹੋ ਜਿਹੀ ਜ਼ਿੰਦਗੀ ਇੱਕ ਔਰਤ ਜਿਉਂਦੀ ਹੈ, ਘਰ ਦੀ ਜ਼ਿੰਦਗੀ, ਪਤੀ ਦੀ ਜ਼ਿੰਦਗੀ, ਬੱਚਿਆਂ ਦੀ ਜ਼ਿੰਦਗੀ, ਉਹ ਉਸ ਜ਼ਿੰਦਗੀ ਵਿੱਚੋਂ ਜਲਾਵਤਨ ਕੀਤੀ ਹੋਈ ਹੈ। ਇਹ ਮਾਂ ਕਾਲਜ ਵਿੱਚ ਦਾਖਲ ਹੋਣ ਤੋਂ ਪਹਿਲਾਂ, ਜਿਹਨੂੰ ਉਹਨੇ ਵੇਖਿਆ ਵੀ ਨਹੀਂ ਸੀ, ਉਹਦੀ ਰਾਖੀ ਕਰਦੀ ਫਿਰਦੀ ਸੀ। ਐਤਵਾਰ ਨੂੰ ਕੰਮੀ ਅਤੇ ਸਕੂਲ ਸਟਾਫ ਦੀਆਂ ਬਾਕੀ ਉਸਤਾਨੀਆਂ ਰਲ ਕੇ ਨਦੀ ਉੱਤੇ ਜਾਂਦੀਆਂ ਹੁੰਦੀਆਂ ਸਨ। ਹਫ਼ਤੇ ਦੇ ਬਾਕੀ ਦਿਨ ਸਵੇਰ ਸਾਰ ਤਿਆਰ ਹੋਣ ਦੀ ਅਤੇ ਸਕੂਲ ਜਾਣ ਦੀ ਕਾਹਲ ਹੁੰਦੀ ਸੀ। ਨਦੀ ਉੱਤੇ ਜਾਣ ਦਾ ਵੇਲਾ ਨਹੀਂ ਸੀ ਹੁੰਦਾ। ਇਕੱਲੀ ਕੰਮੀ ਕਦੇ ਹਫ਼ਤੇ ਦੇ ਬਾਕੀ ਦਿਨਾਂ ਵਿੱਚ ਵੀ ਛੁੱਟੀ ਲਾ ਲੈਂਦੀ ਹੁੰਦੀ ਸੀ। ਪੌ ਅਜੇ ਮਸਾਂ ਫੁੱਟੀ ਸੀ। ਕੰਮੀ ਨੇ ਇੱਕ ਵੱਡੇ ਸੁੱਕੇ ਪੱਥਰ ਉੱਤੇ ਆਪਣਾ ਤੌਲੀਆ ਰੱਖਿਆ। ਪਾਣੀ ਦੀਆਂ ਨਿੱਕੀਆਂ ਨਿੱਕੀਆਂ ਛਿੱਟਾਂ ਉੱਡ ਕੇ ਕੰਮੀ ਦੀਆਂ ਲੱਤਾਂ ਉੱਤੇ ਪਈਆਂ। ਇੱਕ ਠਾਰ ਉਹਦੇ ਮੋਢਿਆਂ ਵਿੱਚੋਂ ਲੰਘਿਆ। ਅੱਜ ਹਵਾ ਕੁਝ ਤਿੱਖੀ ਸੀ।
ਕੰਮੀ ਨੇ ਇੱਕ ਸੁੱਕਾ ਪੱਥਰ ਆਪਣੀ ਤੌਲੀ ਉੱਤੇ ਰੱਖਿਆ, ਆਲੇ ਦੁਆਲੇ ਵੇਖਿਆ। ਇੱਕ ਪਾਸੇ ਉੱਚੇ ਨੀਵੇਂ ਖੇਤ, ਇੱਕ ਪਾਸੇ ਛੋਟੀ ਜਿਹੀ ਪਹਾੜੀ। ਦੂਰ ਪਹਾੜੀ ਘਰਾਂ ਦੀਆਂ ਪਿੱਠਾਂ ਸਨ। ਸਾਰੀ ਚੁੱਪ ਨਦੀ ਦੇ ਪਾਣੀ ਨਾਲ ਧੜਕਦੀ ਪਈ ਸੀ। ਅੱਜ ਕੰਮੀ ਦਾ ਦਿਲ ਵੀ ਰੋਜ਼ ਨਾਲੋਂ ਬਹੁਤਾ ਧੜਕਦਾ ਪਿਆ ਸੀ। ਕੰਮੀ ਨੂੰ ਕਦੇ ਕਦੇ ਆਪਣੇ ਦਿਲ ਦੀ ਇੰਨੀ ਧੜਕਣ ਤੋਂ ਇੰਨਾ ਡਰ ਲੱਗਦਾ ਸੀ। ਉਹਨੇ ਛੇਤੀ ਨਾਲ ਕਮੀਜ਼ ਲਾਹੀ, ਤੌਲੀਏ ਉੱਤੋਂ ਪੱਥਰ ਚੁੱਕਿਆ, ਕਮੀਜ਼ ਰੱਖੀ, ਫਿਰ ਉੱਤੇ ਪੱਥਰ ਰੱਖ ਦਿੱਤਾ। ਫਿਰ ਉਹਨੇ ਛੇਤੀ ਨਾਲ ਸਲਵਾਰ ਲਾਹੀ, ਮਾੜੀ ਜਿਹੀ ਤਹਿ ਲਾ ਕੇ ਉਹਨੇ ਉਹ ਵੀ ਪੱਥਰ ਹੇਠਾਂ ਰੱਖ ਦਿੱਤੀ। ਬਨੈਣ ਜਾਂਗੀਏ ਦੇ ਨਿੱਕੇ ਜਿਹੇ ਕੱਜਣ ਦੁਆਲੇ ਉਹਦੇ ਸਾਰੇ ਪਿੰਡੇ ਨੂੰ ਠੰਡ ਦੀ ਇੱਕ ਝੁਣਝੁਣੀ ਆਈ ਅਤੇ ਫਿਰ ਉਹ ਛੇਤੀ ਨਾਲ ਪਾਣੀ ਵਿੱਚ ਵੜ ਗਈ। ਪਿੰਡੇ ਉੱਤੇ ਪਾਣੀ ਦੀ ਛੋਹ ਨਾਲ ਪਹਿਲਾਂ ਇੱਕ ਗੁਲਾਬੀ ਰੰਗ ਫਿਰਿਆ, ਫਿਰ ਸਲੇਟੀ ਜਿਹਾ। ਸਾਰਾ ਪਿੰਡਾ ਕੁਝ ਚਿਰ ਠੰਡ ਨਾਲ ਕੰਬਿਆ, ਫਿਰ ਉਹ ਕੰਬਣੀ ਕਿਤੇ ਵਗਦੇ ਪਾਣੀ ਵਿੱਚ ਹੀ ਰਲ ਗਈ। ਪਿੰਡਾ ਸੁੰਨ ਹੋਇਆ। ਹੁਣ ਦਿਲ ਦੀ ਧੜਕਣ ਵੀ ਇਸ ਤਰ੍ਹਾਂ ਖੋਰੂ ਨਹੀਂ ਸੀ ਪਾਉਂਦੀ। ਜਾਂ ਸ਼ਾਇਦ ਕੰਮੀ ਨੇ ਸੋਚਿਆ, ਨਦੀ ਦੀ ਧੜਕਣ ਇੰਨੀ ਉੱਚੀ ਹੈ, ਦਿਲ ਦੀ ਧੜਕਣ ਸੁਣਾਈ ਨਹੀਂ ਦਿੰਦੀ। ਕੰਮੀ ਅਡੋਲ ਸ਼ਾਂਤ ਪਾਣੀ ਵਿੱਚ ਲੇਟੀ ਰਹੀ। ਨਦੀ ਦਾ ਪਾਣੀ ਅਸਲੋਂ ਘੱਟ ਡੂੰਘਾ ਸੀ। ਪਾਣੀ ਕੰਮੀ ਦੇ ਪਿੰਡੇ ਨਾਲ ਛੋਹੰਦਾ ਅਤੇ ਅੱਗੇ ਚਲਾ ਜਾਂਦਾ। ਵਕਤ ਵੀ ਇਸੇ ਤਰ੍ਹਾਂ ਵਗਦਾ ਜਾਂਦਾ ਏ, ਨਦੀ ਦੇ ਪਾਣੀ ਵਾਂਗ। ਕਿੰਨੇ ਦਿਨ, ਕਿੰਨੇ ਮਹੀਨੇ, ਕਿੰਨੇ ਵਰ੍ਹੇ ਲੰਘ ਗਏ ਨੇ। ਮੈਂ ਜਿਵੇਂ ਇਸ ਵਕਤ ਦੇ ਪਾਣੀ ਵਿੱਚ ਅਡੋਲ ਨਹਾਉਂਦੀ ਪਈ ਹਾਂ। ਕੰਮੀ ਨੂੰ ਖਿਆਲ ਆਇਆ, ਇੰਨੀ ਅਡੋਲਤਾ ਕੰਮੀ ਨੂੰ ਕੁਝ ਕੁਦਰਤੀ ਨਾ ਜਾਪੀ। ਉਹਨੂੰ ਜਾਪਿਆ ਉਹਦੇ ਅੰਦਰ ਕੁਝ ਸੁੰਨ ਹੋ ਗਿਆ ਸੀ। ਸੁੱਤੇ ਹੋਏ ਮਾਸ ਉੱਤੇ ਜਿਵੇਂ ਕੋਈ ਚੁੰਡੀ ਵੱਢ ਕੇ ਵੇਖਦਾ ਹੈ, ਕੰਮੀ ਨੇ ਬੀਤੇ ਨੂੰ ਸੋਚਿਆ। ਵਿਆਹ ਇੱਕ ਗੁੱਡੇ ਗੁੱਡੀ ਦਾ ਖੇਡ ਵਾਂਗ। ਉਹਨੇ ਪਾਲ ਦੇ ਮੂੰਹ ਨੂੰ ਇੱਕ ਵਾਰ ਚਿਤਵਣਾ ਚਾਹਿਆ, ਪਰ ਉਹਦੀ ਪਛਾਣ ਵੀ ਜਿਵੇਂ ਕੰਮੀ ਨੂੰ ਭੁੱਲ ਗਈ ਹੋਈ ਸੀ। ਅੱਖਾਂ ਅੱਗੇ ਕੁਝ ਨਾ ਆਇਆ। ਕੰਮੀ ਨੇ ਇੱਕ ਨਫ਼ਰਤ ਦਾ ਆਸਰਾ ਲੈਣਾ ਚਾਹਿਆ, ਪਰ ਇਸ ਸਾਰੇ ਖਲਾਅ ਵਿੱਚ ਨਫ਼ਰਤ ਦਾ ਕੋਈ ਢਾਰਾ ਉੱਲਾ ਕੰਮੀ ਨੂੰ ਕਿਤੇ ਨਾ ਦਿਸਿਆ। ਕੰਮੀ ਨੇ ਸ਼ੀਲ ਦੇ ਮਰਨ ਮਰਾਂਦ ਮੂੰਹ ਨੂੰ ਚਿਤਵਣਾ ਚਾਹਿਆ, ਫਿਰ ਸ਼ਾਲੂ ਵਿੱਚ ਲਪੇਟੀ ਹੋਈ ਹੈਰਾਨ ਪਰੇਸ਼ਾਨ ਸ਼ੀਲ, ਫਿਰ ਉਹਨਾਂ ਦੋ ਕਮਰਿਆਂ ਦੇ ਕੁਆਟਰ ਵਿੱਚ ਇੱਕ ਬਾਲ ਨੂੰ ਖਿਡਾਉਂਦੀ ਸ਼ੀਲ। ਕੰਮੀ ਦੀਆਂ ਅੱਖਾਂ ਅੱਗੇ ਕੋਈ ਜਾਣੂ ਚੀਜ਼ ਨਾ ਆਈ। ਹਾਰ ਕੇ ਉਸਨੇ ਆਪਣੇ ਪਿਓ ਦੀ ਮੌਤ ਘਟਨਾ ਨੂੰ ਸੋਚਿਆ। ਕੋਈ ਅੱਥਰੂ, ਕੋਈ ਚੀਜ਼ ਉਹਨੂੰ ਆਪਣੇ ਅੰਦਰ ਨਾ ਲੱਭੀ। ਹੁਣ ਮੇਰਾ ਪਿੰਡ, ਮੇਰਾ ਦਿਲ ਜਿਵੇਂ ਸੁੰਨ ਹੋ ਗਿਆ ਏ। ਕੋਈ ਕੰਬਣ, ਕੋਈ ਕਾਹਲ ਨਹੀਂ। ਕੰਮੀ ਨੇ ਅੱਖਾਂ ਮੀਟੀਆਂ, ਅੱਖਾਂ ਖੋਲ੍ਹੀਆਂ। ਸਾਹਮਣੇ ਇੱਕ ਉੱਚੇ ਪਹਾੜ ਉੱਤੇ ਉੱਗੇ ਸੰਘਣੇ ਰੁੱਖਾਂ ਦੀਆਂ ਟਾਵੀਆਂ ਵਿੱਥਾਂ ਵਿੱਚੋਂ ਸਵੇਰ ਦਾ ਚਾਨਣ ਡੁੱਲਣ ਲੱਗ ਪਿਆ ਸੀ। ਕੰਮੀ ਨੇ ਆਪਣੀਆਂ ਅੱਖਾਂ ਵਿੱਚ ਪਾਣੀ ਦੇ ਛਿੱਟੇ ਮਾਰੇ ਅਤੇ ਨਦੀ ਵਿੱਚੋਂ ਬਾਹਰ ਨਿਕਲੀ। ਪਹਿਲਾਂ ਇੱਕ ਪੱਥਰ ਉੱਤੇ ਖਲੋਤੀ, ਬਾਹਾਂ ਉੱਤੋਂ, ਛਾਤੀ ਉੱਤੋਂ, ਲੱਤਾਂ ਉੱਤੋਂ ਉਹਨੇ ਹੱਥਾਂ ਨਾਲ ਪਾਣੀ ਨਿਚੋੜਿਆ। ਫਿਰ ਬਾਹਰ ਵੱਡੇ ਸੁੱਕੇ ਪੱਥਰ ਉੱਤੇ ਪਏ ਹੋਏ ਆਪਣੇ ਕੱਪੜਿਆਂ ਹੇਠੋਂ ਆਪਣੇ ਤੌਲੀਏ ਨੂੰ ਕੱਢਿਆ, ਘੁੱਟ ਕੇ ਪਿੰਡਾ ਪੂੰਝਿਆ ਅਤੇ ਤੌਲੀਏ ਦੁਆਲੇ ਲਪੇਟ ਕੇ ਆਪਣੇ ਪਿੰਡੇ ਉੱਤੋਂ ਗਿੱਲੇ ਕੱਪੜੇ ਲਾਹੇ। ਇੱਕ ਵਾਰੀ ਫਿਰ ਤੌਲੀਏ ਨਾਲ ਉਹਨੇ ਪਿੰਡਾ ਸੁਕਾਇਆ ਅਤੇ ਸੁੱਕੇ ਕੱਪੜੇ ਪਾ ਲਏ। ਕੀ ਇਸ ਵਕਤ ਦੀ ਨਦੀ ਵਿੱਚੋਂ ਵੀ ਕਦੇ ਕੰਢਿਆਂ ਉੱਤੇ ਆਉਣਾ ਪਵੇਗਾ? ਗੱਲ ਕੋਈ ਹੋਰ ਕੱਪੜਾ, ਪੈਰਾਂ ਹੇਠੋਂ ਕੋਈ ਹੋਰ ਧਰਤੀ। ਕੰਮੀ ਕੁਝ ਹੈਰਾਨ ਜਿਹੀ ਇੱਕ ਸੁੱਕੇ ਪੱਥਰ ਉੱਤੇ ਬਹਿ ਗਈ। ਸਵੇਰ ਦੀ ਪਹਿਲੀ ਧੁੱਪ ਉਹਨੂੰ ਆਪਣੇ ਮੂੰਹ ਉੱਤੇ ਬੜੀ ਚੰਗੀ ਲੱਗੀ। ਦੁਪਹਿਰਾਂ ਢਲਣ ਲੱਗੀਆਂ ਸਨ। ਕੰਮੀ ਸਕੂਲ ਤੋਂ ਵਿਹਲਿਆਂ ਹੋ ਕੇ ਮਾਂ ਦੀ ਕਾਟੇਜ ਵੱਲ ਜਾਂਦੀ ਪਈ ਸੀ। ਬਾਹਰਲੀ ਪੱਕੀ ਸੜਕ ਉੱਤੇ ਉਹਨੇ ਇੱਕ ਡਾਂਡੀ ਆਉਂਦੀ ਤੱਕੀ। ਡਾਂਡੀ ਮਜ਼ਦੂਰ ਸੜਕ ਉੱਤੇ ਖਲੋਤੀ ਹੋਈ ਕੰਮੀ ਦੇ ਕੋਲ ਪਹੁੰਚੇ। ਉਹ ਸ਼ਾਇਦ ਕੰਮੀ ਦਾ ਨਾਂ ਨਹੀਂ ਸਨ ਜਾਣਦੇ, ਪਰ ਪਛਾਣਦੇ ਜ਼ਰੂਰ ਸਨ। ਬੀਬੀ, ਆਹ ਸਟੇਸ਼ਨ ਮਾਸਟਰ ਨੇ ਚਿੱਠੀ ਦਿੱਤੀ ਹੈ, ਮਜ਼ਦੂਰਾਂ ਨੇ ਆਖਿਆ। ਕੰਮੀ ਨੇ ਪੜ੍ਹੀ। ਚਿੱਠੀ ਪ੍ਰਿੰਸੀਪਲ ਦੇ ਨਾਂ ਸੀ। ਲਿਖਿਆ ਸੀ, ਸੁਮੇਸ਼ ਇੱਕ ਬੜਾ ਚੰਗਾ ਜਰਨਲਿਸਟ ਹੈ, ਮੇਰੀ ਜਾਣ ਪਹਿਚਾਣ ਦਾ ਬੰਦਾ। ਕੁੱਲੂਵਾਦੀ ਦਾ ਰਿਹਾ ਸੀ। ਰਾਹ ਵਿੱਚ ਅਚਾਨਕ ਜ਼ਿਆਦਾ ਬਿਮਾਰ ਹੋ ਗਿਆ ਹੈ, ਸਫ਼ਰ ਦੇ ਕਾਬਲ ਨਹੀਂ ਸੀ। ਮੈਂ ਇੱਥੇ ਸਟੇਸ਼ਨ ਉੱਤੇ ਉਤਾਰ ਲਿਆ ਏ। ਇਸ ਨੂੰ ਡਾਕਟਰੀ ਸਹਾਇਤਾ ਜਿੰਨੀ ਛੇਤੀ ਹੋ ਸਕੇ ਦੇਣੀ, ਮਿਹਰਬਾਨੀ। ਸਕੂਲ ਡਾਕਟਰ ਉੱਤੇ ਭਾਵੇਂ ਸਕੂਲ ਬੱਚਿਆਂ ਦੀ ਹੀ ਜ਼ਿੰਮੇਵਾਰੀ ਸੀ, ਪਰ ਵੇਲੇ ਕੁਵੇਲੇ ਇਸ ਪਿੰਡ ਵਾਲੇ ਨਾਲ ਲੱਗਦੇ ਹੋਰ ਪਿੰਡਾਂ ਵਾਲੇ ਵੀ ਉਹਦੇ ਕੋਲੋਂ ਮਦਦ ਲੈਣ ਲਈ ਆ ਜਾਂਦੇ ਹਨ। ਡਾਕਟਰ ਨੇ ਆਪਣੇ ਕੁਆਟਰ ਵਿੱਚ ਇੱਕ ਕਮਰਾ ਬਾਹਰਲੇ ਮਰੀਜ਼ਾਂ ਵਾਸਤੇ ਬਣਾਇਆ ਹੋਇਆ ਸੀ। ਉਂਝ ਉਸ ਨੂੰ ਬਾਹਰਲੇ ਮਰੀਜ਼ਾਂ ਵਾਸਤੇ ਪ੍ਰਿੰਸੀਪਲ ਕੋਲੋਂ ਇਜਾਜ਼ਤ ਲੈਣੀ ਪੈਂਦੀ ਸੀ, ਕਿਉਂਕਿ ਉਹ ਪੂਰੇ ਵਕਤ ਲਈ ਸਕੂਲ ਦੇ ਸਟਾਫ ਵਿੱਚ ਸੀ। ਕੰਮੀ ਨੇ ਚਿੱਠੀ ਪੜ੍ਹੀ। ਡਾਂਡੀ ਵਿੱਚ ਪਏ ਹੋਏ ਮਰੀਜ਼ ਨੂੰ ਵੇਖਿਆ। ਸੁਮੇਸ਼ 30 ਕੁ ਵਰ੍ਹਿਆਂ ਦਾ ਹੋਵੇਗਾ। ਉਹਦੇ ਮੂੰਹ ਉੱਤੇ ਪੀੜ ਦਾ ਥਕੇਵਾਂ ਵੀ ਸੀ, ਪਰ ਪੀੜ ਨੂੰ ਜ਼ਰਦੀ ਇੱਕ ਮੁਸਕਰਾਹਟ ਵੀ ਸੀ। ਉਹਦੇ ਵਾਲ ਖਿੰਡ ਕੇ ਉਹਦੇ ਚਿੱਟੇ ਮੱਥੇ ਉੱਤੇ ਪਏ ਹੋਏ ਸਨ। ਉੱਤੇ ਰਾਹ ਦੀ ਇੱਕ ਪਤਲੀ ਧੂੜ ਵੀ ਸੀ। ਉਹਦੀਆਂ ਮੋਟੀਆਂ ਅੱਖਾਂ ਪੀੜ ਨਾਲ ਕੁਝ ਸੁੰਗੜੀਆਂ ਹੋਈਆਂ ਸਨ, ਪਰ ਉਹਨਾਂ ਦੀ ਲਿਸ਼ਕ ਉੱਤੇ ਕੋਈ ਪਰਛਾਵਾਂ ਨਹੀਂ ਸੀ। ਉਹਨੇ ਆਪਣੇ ਬੁੱਲ੍ਹਾਂ ਉੱਤੇ ਇੱਕ ਵਾਰ ਜੀਭ ਫੇਰੀ। ਤ੍ਰੇਹ ਨਾਲ ਅਤੇ ਬੁਖਾਰ ਦੀ ਤੇਜ਼ੀ ਨਾਲ ਉਹਦੇ ਬੁੱਲ੍ਹ ਸੁੱਕੇ ਹੋਏ ਸਨ। ਬੁਖਾਰ? ਕੰਮੀ ਨੇ ਹੌਲੀ ਜਿਹੀ ਪੁੱਛਿਆ। ਮਜ਼ਦੂਰਾਂ ਨੇ ਸਾਹ ਕੱਢਣ ਲਈ ਡਾਂਡੀ ਆਪਣੇ ਮੋਢਿਆਂ ਤੋਂ ਲਾਹ ਕੇ ਹੇਠਾਂ ਰੱਖ ਦਿੱਤੀ ਹੋਈ ਸੀ। ਮੇਰਾ ਪੈਰ ਕੁਝ ਦਿਨ ਹੋਏ ਇੱਕ ਕਿੱਲ ਚੁੱਭਾ ਸੀ, ਪਰ ਆਉਣ ਲੱਗਿਆਂ ਮੈਨੂੰ ਕੋਈ ਖਾਸ ਪੀੜ ਨਹੀਂ ਸੀ। ਗੱਡੀ ਵਿੱਚ ਅਚਾਨਕ ਪੈਰ ਸੁੱਜ ਗਿਆ। ਪਠਾਨਕੋਟ ਪਹੁੰਚਣ ਤੱਕ ਦਰਦ ਬੜੀ ਵੱਧ ਗਈ। ਮੈਨੂੰ ਚਾਹੀਦਾ ਸੀ ਮੈਂ ਉੱਥੇ ਹੀ ਠਹਿਰ ਜਾਂਦਾ,
ਪਰ ਕੁਝ ਅਣਗਹਿਲੀ ਹੋ ਗਈ। ਮੈਂ ਅੱਗੋਂ ਛੋਟੀ ਗੱਡੀ ਵਿੱਚ ਬੈਠ ਗਿਆ। ਦਰਦ ਵੱਧਦੀ ਗਈ, ਸੋਜ ਵੀ ਬੜੀ ਵੱਧ ਗਈ ਹੈ। ਉਹਦੇ ਨਾਲ ਸ਼ਾਇਦ ਬੁਖਾਰ ਵੀ ਹੋ ਗਿਆ ਏ। ਇਹ ਸਟੇਸ਼ਨ ਉੱਤੇ ਸਟੇਸ਼ਨ ਮਾਸਟਰ ਮੇਰਾ ਵਾਕਫ ਨਿਕਲ ਆਇਆ। ਉਹਨੇ ਮੈਨੂੰ ਅੱਗੇ ਨਹੀਂ ਜਾਣ ਦਿੱਤਾ। ਇੱਥੇ ਡਾਕਟਰ, ਸ਼ਾਇਦ ਮੈਨੂੰ ਸਪੈਟਿਕ। ਤੁਸੀਂ ਇੱਥੇ ਨਾ ਖੜ੍ਹੇ ਹੋਵੋ, ਆਓ ਸਾਹਮਣੇ ਡਾਕਟਰ ਦਾ ਕੁਆਟਰ ਹੈ, ਤੁਸੀਂ ਉੱਥੇ ਚਲੋ। ਮੈਂ ਇਹ ਚਿੱਠੀ ਪ੍ਰਿੰਸੀਪਲ ਨੂੰ ਦੇ ਆਵਾਂ, ਕੰਮੀ ਨੇ ਮਜ਼ਦੂਰਾਂ ਨੂੰ ਆਖਿਆ। ਤੀਸਰੇ ਦਿਨ ਤੱਕ ਸੁਮੇਸ਼ ਦਾ ਬੁਖਾਰ ਘਟ ਗਿਆ। ਪੈਰ ਦੀ ਸੋਜ ਅਜੇ ਘਟੀ ਨਹੀਂ ਸੀ, ਪਰ ਉਹਦੀ ਲਾਲੀ ਝੌਂ ਗਈ ਸੀ। ਪਹਿਲੇ 2 ਦਿਨ ਡਾਕਟਰ ਨੂੰ ਇੱਕ ਘਬਰਾਹਟ ਰਹੀ ਸੀ, ਇਹ ਜ਼ਹਿਰ ਵੱਧਦਾ ਲੱਤ ਵਿੱਚ ਨਾ ਫੈਲ ਜਾਵੇ। ਪਰ ਅੱਜ ਤੀਸਰੇ ਦਿਨ ਉਹਨੂੰ ਜਾਪਿਆ ਕਿ ਭਾਵੇਂ ਅਜੇ ਉਹ ਤਕਲੀਫ ਨੂੰ ਬਹੁਤਾ ਮੋੜਾ ਨਹੀਂ ਪਾ ਸਕਿਆ, ਪਰ ਪਕੜ ਜ਼ਰੂਰ ਲਿਆ ਹੈ। ਹੁਣ ਉਹਨੂੰ ਖਤਰਾ ਕੋਈ ਨਹੀਂ ਸੀ। ਉਂਝ ਇੱਕ ਵਾਰ ਸਪਿਟ ਨਾਲ ਹੱਥ ਧੋ ਕੇ ਇੰਜੈਕਸ਼ਨ ਲਾਉਂਦਿਆਂ ਉਹਨੇ ਸੁਮੇਸ਼ ਨੂੰ ਆਖਿਆ, ਤੁਸੀਂ ਪਠਾਨਕੋਟ ਹੀ ਜੇ ਡਾਕਟਰੀ ਮਦਦ ਲੈ ਲੈਂਦੇ ਤਾਂ ਚੰਗਾ ਸੀ। ਅਗਲਾ ਸਫ਼ਰ ਕਰਕੇ ਤੁਸਾਂ ਇੱਕ ਖਤਰਾ ਸਹੇੜ ਲਿਆ ਸੀ। ਹਾਂ ਠੀਕ ਹੈ, ਪਰ ਇੱਕ ਤਰ੍ਹਾਂ ਇਹ ਖਤਰਾ ਸਹੇੜਨਾ ਚੰਗਾ ਹੀ ਹੋਇਆ। ਤੇ ਸੁਮੇਸ਼ ਨੇ ਅੱਖਾਂ ਵਿੱਚ ਪਤਾ ਨਹੀਂ ਕੀ ਪਾ ਕੇ ਕੰਮੀ ਵੱਲ ਵੇਖਿਆ। ਕੰਮੀ ਦੇ ਮੂੰਹ ਉੱਤੋਂ ਇੱਕ ਲਾਲੀ ਲੰਘ ਗਈ। ਕੋਲ ਖਲੋਤੀ ਹੋਈ ਮਾਂ ਇੱਕ ਬੇਮਲੂਮ ਜਿਹਾ ਮੁਸਕਰਾਈ।